साजन फ्रूट के नाम तो मेरा लाइसेंस आ ये सारे फड़ी वाले असं ना लेके आए हैं इन्ह की 100 रुपये परची इन्हों दी जाती तो इन्होंने को 300, 400, 500 लिया जाता ठेका है जी नीरज जोशी है जी और गुंडे है 5-7 उन्हें रखे हुए है जिथे भी जाने अं कंप्लेट दें उ 20-25 बंदे लैके आ जाता मतलब कि किसी को भी बोलन नहीं दिता दबके मार इन्हों अच सवेरे भी कह के गए हैं भी तुम सो जोड़ा अफसर आवे कुछ आए तो 100 रुपये परची दसनी भाई 100 लै रहे हैं जो कोई दसूंगे तो अड्डा बंद करा दिता जाऊगा अगर कोई नहीं दिता उन्होंने चपेट मार देंगे जो कोई फड़ी वाला बोलता भी मेरे ना धक्का हो रहा वह अड्डा चुका देंगे पैसे वाद लेने इन्होंने जे घट देंगे तो चपेट पाएंगे गुंडागर्दी है जी साफ सुथरी 100 रुपया दिना जी भाई मैंने 7 साल हो गए मंडी 2017 का काम करता मैं 100 रुपये मेरी पर्ची चलती 6-7 महीने हो गए 300-400 लेंगे जी मेरी गल सुनो असं गरीब बंदे मातड़ साधी बंदे कमान आने हैं सानू ड्राइवर दिता जाता है जी कुछ बोलेंगा तेरी फड़ी चुका देंगे थप्पड़ मारेंगे असं भाई इतों रोटी खाने अपने घर इतों चला रहे हैं जी लुधियाना लाइव नोट जुड़ चुके हो तुसी ते मैं हाँ यूमबेरी लुधियाना के सब्जी मंडी विच होया हंगामा ओवर चार्जिंग लैके किया रेहड़ी वाले ने विरोध ते तई बाजारी वाले ने तस्वीर ये देख सकते हो तुसी इस वक्त मैं लुधियाना के CP ऑफिस दे विच मौजूद हाँ जिते कि भारी संख्या दे विच प्रवासी भाईचारा ते सब्जी मंडी जो जो रेहड़ियाँ जी लाते रेहड़ियाँ फड़ियाँ जी लाते हैं वो इतने आए हुए हैं नारेबाजी कर रहे हैं ठेके दे ठेकेदार के खिलाफ जिद की शिकायत देने आए हैं तो गलबात जानते हैं कि ऐसी की वजह है मेरा नाम है गुरकमल सिंह मैं सब्जी मंडी आड़त का काम करता वा ये जिहड़ा फड़ी भाईचारा है सारे अपना गरीब है ये बेचारे इसलिए आए ने इन्हां दी प्रॉब्लम जिहड़ी हैगी मेन ओवर चार्जिंग दी आ ओवर चार्जिंग हो रही बहुत धक्का हो रहा गुंडा राज चल रहा जी बुरा हाल है जी नहीं आए मेरे ते कंप्लेंटा दे रहे हैं नहीं आए सारा कुछ कर रहे हैं अद्धे आड़ती रले उन्होंने अद्धे कुछ जिहड़े विच हैगे जिन्हां दे माफ मूफ कराए हुए आ वह इन्हां दे नाल रले हुए आ बस वो अपने जो भी हैगा खिलाफ गलत रिपोर्टा दे रहे आ गलत अपनी दरखास्तां दे रहे आ यानी कि बाकी सारे तुहाडे सामने करे खड़े ने आड़ती भी तो फड़ी भाईचारा भी तुसीं किसे नाल भी गलबात कर सकदे हो ठेका है जी नीरज जोशी है जी उहदे नाल गुंडे है 5-7 उहने रखे हुए है उह नाल जिथे भी जाने अं कंप्लेट दें उत्थे नाल 20-25 बंदे लैके आ जांदा मतलब कि किसी नूं भी बोलन नहीं दिंदा दबके मारदा हुण इह भरा दा इक दा मोबाइल खोले जी धक्के इदा दे पुठे सीधे काम करते जी यही हो गए घट्टो घट 7-8 महीने हो गए जी जब का ठेका जिमें 100 रुपया परची है ना हाँ जी शिकायत की जिमें 100 रुपया परची है ना जी 100 दा 300 लै रहे जी सरकार वालों जरा 6x8 का अड्डा 200 रुपये का दिता गया वो यूजर चार्जिज का होंगे किराया नहीं होंगे यूजर चार्जिज ये होंगे आ जिदे कि उन्होंने सहूलत दिखाई जा जिदे चाहती है सफाई की पानी की सिक्योरिटी की बिजली की तो ये हरेक चीज़ का अलग अलग चार्ज कर रहे हैं यूजर चार्ज 100 दा 300 लै रहे हैं तो सफाई का लै रहे 120-130 रुपये हफ्ते का 150 रुपये हफ्ते का तो जरा चौकीदारी का 200 रुपये हफ्ता लै रहे हैं यानी कि बहुत लुट मचाई हुई है बड़ा बुरा हाल हाँ जी शिकायत CP साहब न की हुई है जी पहले भी हुण फिर असी आए हाँ सवेरे असी धरना लाया सीगा जी हो गए कल परसों की परसों चार दिन पहला बहुत गंद है जी उही तो असी कहना चाह रहे हैं जी मीडिया के राही तुहाडे राही यही दसना चाह रहे हैं भी बहुत धक्का हाँ जी 3 वारी हो चुका जी अपना सानू तो बहुत आस सी भी आम आदमी पार्टी आई है साडी सुनवाई होगी ਮਾੜੇ ਬੰਦੇ ਜਿੰਨੇ ਵੀ ਹੈ ਇਹਦੇ ਵਿਧਾਇਕ ਸਾਹਿਬ ਨੂੰ ਕੰਪਲੇਂਟ ਕੀਤੀ ਹੈ ਮਿਲੇ ਉਹਨਾਂ ਉਹ ਕਹਿੰਦੇ ਨੇ ਸਾਡੇ ਜੇਬ ਜਿੰਨੇ ਸਾਰੇ ਸਾਡੇ ਭਾਈ ਵਾਲ ਨੇ ਉਹ ਇਦਾਂ ਸਾਡੀ ਕਿਤੇ ਸੁਣਾਈ ਨਹੀਂ ਹੋ ਰਹੀ ਜੀ ਅਸੀਂ ਐਂਡ ਤਾਂ ਇਸ ਸਟੈਪ ਚੱਕਿਆ ਹੀ ਤੁਹਾਨੂੰ ਅੱਜ ਕਿਹੜੀ ਜਗ੍ਹਾ ਆਏ ਹੋ ਤੁਸੀਂ ICP ਸਾਹਿਬ ਕੋ ਆਏ ਜੀ ਕਿਤੇ ਨਾ ਕਿਤੇ ਠੇਕੇਦਾਰ ਹੈ ਤੁਹਾਡੇ ਉੱਤੇ ਰੋਪ ਆ ਜਾ ਤੇ ਆਮ ਵਿਅਕਤੀ ਨੂੰ ਦਬਾਇਆ ਜਾ ਰਿਹਾ ਹਾਂਜੀ ਬਿਲਕੁਲ ਜੀ ਪੂਰਾ ਠੋਕ ਕੇ ਪੂਰਾ ਦਬ ਕੇ ਜਿਹੜੇ ਰੇੜੀ ਵਗੈਰਾ ਲਾਉਂਦੇ ਨੇ ਉਹਨਾਂ ਤੋਂ ਲਗਾਤਾਰ ਜਿਹੜੀ ਹੈ ਓਵਰ ਚਾਰਜਿੰਗ ਲੁੱਟੀ ਜਾ ਰਹੀ ਹੈ ਇਹ ਰੇੜੀ ਵਾਲੇ ਵੀ ਖੜੇ ਆ ਕਈ ਆਪਣਾ ਆੜਤੀ ਵੀ ਖੜੇ ਆ ਇਹਨਾਂ ਤੋਂ ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਮੰਡੀ 'ਚ ਕੀ ਚੱਲ ਰਿਹਾ ਇਸ ਟਾਈਮ ਰੇੜੀ ਫੜੀ ਵਾਲਾ ਬੋਲਦਾ ਇਹਦਾ ਲਾਓ ਜੀ ਅਗਰ ਕੋਈ ਮੇਰਾ ਨਾਮ ਸਾਜਨ ਵਾਦਵਾ ਜੀ ਮੈਂ LDCO ਕਲੋਨੀ ਦਾ ਰਹਿਣ ਵਾਲਾ ਸਬਜ਼ੀ ਮੰਡੀ ਮੇਰਾ ਆੜਤ ਦਾ ਕੰਮ ਆ ਸਾਜਨ ਫਰੂਟ ਦੇ ਨਾਮ ਤੋਂ ਮੇਰਾ ਲਾਇਸੈਂਸ ਆ
ਇਹ ਸਾਰੇ ਫੜੀ ਵਾਲੇ ਅਸੀਂ ਨਾਲ ਲੈ ਕੇ ਆਏ ਹਾਂ ਜੀ। ਇਹਨਾਂ ਦੀ 100 ਰੁਪਏ ਪਰਚੀ ਇਹਨਾਂ ਨੂੰ ਦਿੱਤੀ ਜਾਂਦੀ ਤੇ ਇਹਨਾਂ ਕੋਲ 300 400 500 ਲਿਆ ਜਾਂਦਾ। ਅਗਰ ਕੋਈ ਨਹੀਂ ਦਿੰਦਾ ਉਹਨਾਂ ਦੇ ਚਪੇੜ ਮਾਰ ਦਿੰਦੇ ਆ। ਜੇ ਕੋਈ ਫੜੀ ਵਾਲਾ ਬੋਲਦਾ ਵੀ ਮੇਰੇ ਨਾਲ ਤੱਕਾ ਹੋ ਰਿਹਾ ਉਹਦਾ ਅੱਡਾ ਚਕਾ ਦਿੰਦੇ ਆ। ਕੀ ਕਾਰਨ ਕੀ ਚਪੇੜ ਮਾਰਨ ਦਾ? ਪੈਸੇ ਵੱਧ ਲੈਣੇ ਇਹਨਾਂ ਨੇ, ਜੇ ਘੱਟ ਦੇਣਗੇ ਤੇ ਚਪੇੜ ਪਾਣਗੇ। ਠੇਕਾ ਕਿੰਨੇ ਦਾ? ਗੁੰਡਾਗਰਦੀ ਆ ਜੀ, ਸਾਫ ਸੁਥਰੀ। 12-13 ਕਰੋੜ ਦੇ ਇਹਨਾਂ ਦਾ ਠੇਕਾ ਲਿਆ, ਇਹ 12-13 ਨੂੰ 42 ਕਰੋੜ ਬਣਾਉਣ ਨੂੰ ਫਿਰਦੇ ਪਏ ਆ। ਅਗਲੇ ਕਹਿੰਦੇ ਅਸੀਂ 42 ਦੇ ਵਿੱਚੋਂ 5-7 ਕਰੋੜ ਵੰਡ ਵੀ ਦਿੱਤਾ, ਕੋਈ ਫਰਕ ਨਹੀਂ ਪੈਣ ਲੱਗਾ। ਕੀ ਲੱਗਦਾ ਕਿਹਦੀ ਸ਼ਹਿ ਤੇ? ਸ਼ਹਿ ਜੀ ਹੁਣ ਜੀ ਇੰਨਾ ਕੋਈ ਤੱਕਾ ਹੋ ਰਿਹਾ, ਕੋਈ ਵਧੀਆ ਬੰਦੇ ਦੀ ਸ਼ਹਿ ਹੋਣੀ ਆ ਅਹੁਦੇਦਾਰ ਬੰਦਿਆਂ ਦੀ। ਹੁਣ ਅਸੀਂ ਗਰੀਬ ਬੰਦੇ ਕੀ ਕਰ ਸਕਦੇ ਹਾਂ? ਇਹ ਸਿਰਫ ਤੁਹਾਡੇ ਰਾਹੀਂ ਤੁਸੀਂ ਹੈਗੇ ਹੋ, ਜਿਹੜੀ ਸੱਚਾਈ ਤੁਸੀਂ ਬਾਹਰ ਲੈ ਕੇ ਆ ਸਕਦੇ ਹੋ। ਤੁਹਾਡੇ ਰਾਹੀਂ ਕੁਛ ਨਹੀਂ ਆਉਣਾ, ਜੇ ਤੁਸੀਂ ਕੁਛ ਕਰੋਗੇ ਤਾਂ ਹੀ ਉਹ ਹੈਲਪ ਹੋਣੀ ਇਹਨਾਂ ਗਰੀਬਾਂ ਦੀ। ਇਹ ਭਲੇ ਵਾਲਾ ਕੰਮ ਆ ਜੀ ਬਹੁਤ। ਇਹ 7 ਮਹੀਨੇ ਹੋ ਗਏ ਜੀ, ਇਹ ਸਾਰਾ ਫੜੀ ਭਾਈਚਾਰਾ ਖੜਾ ਹੋਇਆ। ਇਹਨਾਂ ਨੂੰ ਅੱਜ ਸਵੇਰੇ ਵੀ ਕਹਿ ਕੇ ਗਏ ਆ ਵੀ ਤੁਸੀਂ ਜਿਹੜਾ ਅਫਸਰ ਆਵੇ, ਕੁਛ ਆਵੇ, ਤੁਸੀਂ 100 ਰੁਪਏ ਪਰਚੀ ਦੱਸਣੀ ਹੋਈ, 100 ਲੈ ਰਹੇ ਹਾਂ। ਜੇ ਕੋਈ ਦੱਸੂਗੇ ਤੁਹਾਡਾ ਅੱਡਾ ਬੰਦ ਕਰਾ ਦਿੱਤਾ ਜਾਊਗਾ। ਇੱਕ ਬੰਦਾ ਸਾਡੇ ਨਾਲ ਆਇਆ ਹੋਇਆ, ਕਿੱਥੇ ਗਿਆ ਮੁੰਡਾ? ਉਹ ਵਿਚਾਰਾ ਸਾਡੇ ਨਾਲ ਚੱਲਿਆ ਹੋਇਆ ਤੇ ਹੁਣ ਅਸੀਂ ਇੱਥੇ ਪਹੁੰਚੇ, ਪਿੱਛੋਂ ਦੇ ਉਹਦੇ ਅੱਡਾ ਚਕਾਤਾ ਜੀ, ਅੱਡਾ ਫੋਨ ਖੋਲਿਆ। ਮੈਂ 100 ਰੁਪਏ ਦਿੰਦਾ ਜੀ ਭਾਈ ਮੈਨੂੰ 7 ਸਾਲ ਹੋ ਗਏ ਮੰਡੀ ਕੰਮ 100 ਰੁਪਏ ਦਿੰਦਾ ਜੀ ਭਾਈ ਮੈਨੂੰ 7 ਸਾਲ ਹੋ ਗਏ ਮੰਡੀ ਦੋ ਹਜ਼ਾਰ 17 ਦਾ ਕੰਮ ਕਰਦਾ ਮੈਂ 100 ਰੁਪਏ ਮੇਰੀ ਪਰਚੀ ਚੱਲਦੀ 6-7 ਮਹੀਨੇ ਹੋ ਗਏ ਭਾਈ 300-400 ਲੈਂਦੇ ਆ ਜੀ ਵੈਸੇ ਕਿੰਨੀ ਲੈਂਦ
300 ਰੁਪਏ ਭਾਈ ਬੇਨਾ ਕਾ ਲੈ ਰਹੇ ਪਹਿਲਾਂ 100 ਰੁਪਏ ਮੇਰੀ ਪਰਚੀ 7 ਸਾਲ ਮੈਂ ਪਰਚੀ 100 ਰੁਪਏ ਦੀ ਕਿੰਨੀ ਬਣਦੀ ਹੈ ਪਰਚੀ ਨਿਜਮ ਤੱਕ ਭਾਈ 100 ਰੁਪਏ ਹੀ ਪਰਚੀ ਹੈ ਸਰਕਾਰੀ ਰੇਟ ਆ ਤੁਸੀਂ ਚੈੱਕ ਕਰ ਸਕਦੇ ਹੋ ਮੇਰੇ ਪਾਪਾ ਸ਼ੁਰੂ ਤੋਂ ਕੰਮ ਕਰ ਰਹੇ ਮੇਰੇ ਕੋਲ ਕਾਗਜ਼ ਪਏ 2012 ਦੇ ਵੀ ਕਾਗਜ਼ ਪਏ ਤੇ 100 ਰੁਪਏ ਪਰਚੀ ਲਿਖੀ ਹੋਈ ਹੈ ਨਗਰ ਕਮਿਸ਼ਨ ਨੂੰ ਕੋਈ ਸ਼ਿਕਾਇਤ ਵਗੈਰਾ ਨਹੀਂ ਕੀਤੀ ਭਾਈ ਬੜੀ ਸ਼ਿਕਾਇਤ ਹੈ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੀ ਲੱਗਦਾ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਬੇਖੋ ਡਰ ਗਿਆ ਭਾਈ ਮੇਰੀ ਗੱਲ ਸੁਣੋ ਅਸੀਂ ਗਰੀਬ ਬੰਦੇ ਮਾਤੜ ਸਾਦੀ ਬੰਦੇ ਕਮਾਣ ਆਨੇ ਆ ਸਾਨੂੰ ਡਰਾਵਾ ਦਿੱਤਾ ਜਾਂਦਾ ਹੈ ਜੀ ਕੁਛ ਬੋਲੇਗਾ ਤੇਰੀ ਫੜੀ ਚੁਕਾ ਦਾਂਗੇ ਥੱਪੜ ਮਾਰਾਂਗੇ ਅਸੀਂ ਭਾਈ ਇੱਥੋਂ ਰੋਟੀ ਖਾਂਦੇ ਆਪਣੇ ਘਰ ਅਸੀਂ ਇੱਥੋਂ ਚਲਾ ਰਹੇ ਆ ਜੀ ਭਾਈ ਚੱਲ ਜਾਾਂਗੇ ਮੇਰੇ ਮੈਂ ਦੱਸਾਂ ਗੱਲ ਸਾਰੀ ਇਹ ਕੋਈ ਮੇਰਾ ਨਾਮ ਅਨਿਲ ਸ਼ਰਮਾ ਨੂੰ ਨਹੀਂ ਮੈਂ ਆੜਤਲ ਮੇਰਾ ਕੰਮ ਹੈ ਸਬਜ਼ੀ ਮੰਡੀ ਇਹ ਸਾਡੇ ਕੋਲ ਫੜੀ ਵਾਲੇ ਨੇ ਸਾਡੇ ਕੋਲ ਮਾਲ ਲੈ ਕੇ ਜਾਂਦੇ ਨੇ ਜੀ ਜੇ ਸਾਡੇ ਕੋਲ ਮਾਲ ਨਹੀਂ ਜਾਣਗੇ ਸਾਡਾ ਮਾਲ ਨਹੀਂ ਵਿਕੂਗਾ ਅੱਗੇ ਸਪਲਾਈ ਨਹੀਂ ਹੋਊਗਾ ਹਰ ਪਾਸੇ ਧੱਕਾ ਹੁੰਦਾ ਪਿਆ ਜਿਹੜਾ ਵਿਸ਼ਾਲ ਖੋਸਲਾ ਨੀਰਜ ਜੋਸ਼ੀ ਇੰਦਰ ਇੱਕ ਸਾਡੇ ਦੋ ਤਿੰਨ ਆੜਤੀ ਹੈਗੇ ਨੇ ਮਨੋਜ ਕੁਮਾਰ ਮੋਨੂ ਇਹਨਾਂ ਮਿਲ ਮੁਲ ਕੇ ਠੇਕਾ ਇਹਨਾਂ ਬਣ ਕੇ ਪਾਇਆ ਜੀ 12 ਕਰੋੜ 18 ਲੱਖ ਰੁਪਇਆ ਪਲੱਸ GST 13 ਜਾਂ 14 ਕਰੋੜ ਦਾ ਠੇਕਾ ਪਊਗਾ ਇਹ ਜਿਸ ਹਿਸਾਬ ਨਾਲ ਕਲੈਕਸ਼ਨ ਕਰਦੇ ਜਿਹੜੀ ਸਰਕਾਰ ਨੇ ਠੇਕੇ ਦਾ 100 ਰੁਪਏ ਹਿਸਾਬ ਨਾਲ 12 ਕਰੋੜ ਸਾਨੂੰ ਗਿਣ ਕੇ ਦਿੱਤਾ ਵਾ ਕਿ ਤੁਹਾਡੇ ਪੈਸੇ ਵਧਣਗੇ ਤੁਹਾਡੇ ਤੁਹਾਨੂੰ 15-16 ਕਰੋੜ ਦਾ ਇਕੱਠਾ ਹੋਊਗਾ ਇਹ 4 ਗੁਣਾ ਬਾਅਦ 3 ਗੁਣਾ ਬਾਅਦ ਕਲੈਕਸ਼ਨ ਕਰਦੇ ਪਏ 12 ਤੇ 14 ਤੇ 42 12 ਚੋਂ 48 ਇੰਨੇ ਕੁ ਪੈਸਾ ਇਹਨਾਂ ਨੇ ਇਕੱਠਾ ਕਰਨਾ ਵਾ ਤੁਹਾਨੂੰ ਕਮਿਸ਼ਨਰ ਦਫ਼ਤਰ ਪਹੁੰਚੋ ਕੀ ਕਾਰਵਾਈ ਲਈ ਪਹੁੰਚੇ ਕਾਰਵਾਈ ਸੀ ਪਰਸੋਂ ਚੌਥੇ ਮੈਂ ਹੀ ਆਇਆ ਸੀਗਾ ਜੀ ਸੀਪੀ ਸਾਹਿਬ ਦੇ ਕੰਪਲੇਂਟ ਦੇ ਵਾਸਤੇ ਨਾਲ ਚਾਰ ਮਨੇ ਜਦੋਂ ਉਹਨੇ ਕਿਹਾ 3-4 ਬੰਦੇ ਜਾ ਸਕਦੇ ਅੰਦਰ ਅਸੀਂ ਗਏ ਆ 4 ਵਜੇ ਸੀਪੀ ਸਾਹਿਬ ਨੇ ਕੰਪਲੇਂਟ ਦਿੱਤੀ ਆ ਇੱਕ ਪੈਨ ਡਰਾਈਵ ਦੇ ਵਿੱਚ ਅਸੀਂ ਇੱਕ ਵੀਡੀਓ ਬਣਾਈ ਸੀਗੀ ਜਿੱਦਾਂ ਉਹਨਾਂ ਦੀ ਠੇਕੇਦਾਰਾਂ ਦੀ ਉਹ ਪੈਨ ਡਰਾਈਵ ਵੀ ਸੀਪੀ ਸਾਹਿਬ ਕੋਲ ਇੱਕ ਹੈਗੀ ਹੈ ਦੂਜੀ ਮੇਰੀ ਜੇਬ 'ਚ ਪਈ ਆ ਉਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਜਿਹੜੇ ਠੇਕੇਦਾਰ ਕਰਿੰਦੇ ਨੇ ਉਹ ਕਲੈਕਸ਼ਨ ਕਰਦੇ ਪਏ ਨੇ ਅਤੇ ਉਹ ਕਾਪੀਆਂ ਨੇ ਜਦ ਲਿਖਿਆ 300 ਰੁਪਏ ਪਰ ਫੜੀ ਨਾਮ ਵੀ ਲਿਖਿਆ ਉਹਨਾਂ ਦਾ ਸਾਰਾ ਕੁਝ ਲਿਖਿਆ ਹੋਇਆ ਸੀ ਉਹਨਾਂ ਨੂੰ ਪੁੱਛਦੇ ਵੀ ਪਏ ਆ ਤੁਹਾਡਾ ਠੇਕਾ ਕਿਹੜਾ ਇੱਕ ਸਫਾਈ ਵਾਲਾ ਦੂਜਾ ਮਸਲਾ ਵੀ ਹੈਗਾ ਵਾ ਜਿਹੜੀ ਵੱਧ ਵਸੂਲੀ ਹੋ ਰਹੀ ਹੈ ਹਾਂਜੀ ਮਜ਼ਬੂਤ ਤੁਹਾਡੇ ਕੋਲ ਪ੍ਰੋਪਰ ਸਾਡੇ ਕੋਲ ਪ੍ਰੂਫ ਆਈ ਹੈ ਇਹਦੇ ਵਿੱਚ ਪਰਚੀ 100 ਰੁਪਏ ਦਿੰਦੇ ਜੀ ਕੋਈ ਦਿੱਤੇ ਨਹੀਂ ਜੀ ਨਾਲ ਪਰਚੀ 100 ਰੁਪਏ ਦਿੰਦੇ ਆ 100 ਰੁਪਏ ਨਹੀਂ ਦਿੰਦੇ ਆ ਪੁੱਛ ਜਾਓਗੇ ਤਾਂ ਵਸੂਲੀ 300 ਵਸੂਲੀ 300 ਲੈ ਕੇ 500 ਕਿੰਨੇ ਕੁ ਕਰਿੰਦੇ ਉੱਥੇ ਰੱਖੇ ਭਾਈ ਕਰੋ 70-80 ਬੌਂਸਰ ਹੈਗੇ ਨੇ ਠੀਕ ਆ ਜੀ ਉਹ ਹੈਗੇ ਨੇ ਜੇ ਅਗਲਾ ਕੋਈ ਪੈਸੇ ਦਊਗਾ ਠੀਕ ਆ ਨਹੀਂ ਤਾਂ ਇੱਕ ਨਾ ਪਿੱਛੇ ਉਹਨਾਂ ਨੇ ਇੱਕ ਦਫ਼ਤਰ ਬਣਾਇਆ ਆਪਣਾ ਜੇਕਰ ਮੰਨ ਗਿਆ ਠੀਕ ਹੈ ਜੇਕਰ ਪ੍ਰਧਾਨ ਕੋਲ ਚਲਾ ਗਿਆ ਕਿਸੇ ਕੋਲ ਚਲਾ ਗਿਆ ਵੱਡੇ ਅਹੁਦੇਦਾਰ ਬੰਦੇ ਕੋਲ ਪਹਿਲੇ ਕਿਤਾ ਜਾ ਨਹੀਂ ਸਕਦੇ ਵਿਚਾਰੇ ਪ੍ਰਵਾਸੀ ਬੰਦੇ ਨੇ ਸਾਡੇ ਨਾਲ ਕੋਈ ਬਤ ਚੱਲ ਕੇ ਪ੍ਰਧਾਨ ਕੋਲ ਬਾਇਆ ਪ੍ਰਧਾਨ ਨੂੰ ਬਦਨਾਮ ਕਰਦੇ ਸਾਡੇ ਕੋਲ ਪੈਸੇ ਮੰਗਦਾ ਇਹ ਕਰਦਾ ਉਹ ਕਰਦਾ ਪਹਿਲਾਂ ਤਾਂ ਇਹ ਇੱਧਰ ਕੰਮ ਕਰਦੇ ਨੇ ਜੇਕਰ ਜਿਹੜਾ ਮੈਂ ਚਲਾ ਗਿਆ ਬੰਦਾ ਇਹਨੂੰ ਲੈ ਕੇ ਦਫ਼ਤਰ ਦੇ ਵਿੱਚ ਜਾਗਾ ਚਪੇੜਾ ਮਾਰਿਆ ਕੁੱਟ ਮਾਰ ਕੇ ਡੰਡੇ ਉਂਡੇ ਮਾਰ ਕੇ ਹੁਣ ਦੱਸ ਬੋਲੂਗਾ ਏਰੀਏ ਦੇ ਵਿਧਾਇਕ ਵਗੈਰਾ ਨੂੰ ਮਿਲਿਆ ਕਿਸੇ ਨੂੰ ਹਾਂਜੀ ਅਸੀਂ ਪਿੱਛੇ ਭੋਲਾ ਜੀ ਆਏ ਸੀਗੇ ਅੱਜ ਤੋਂ 2-3 ਮਹੀਨੇ ਪਹਿਲਾਂ ਆਏ ਸੀਗੇ ਉਹਨਾਂ ਦੁਪਹਿਰ ਦੇ ਟਾਈਮ ਆਏ ਸੀ ਉਹਨਾਂ ਦੇਖਿਆ ਮੋਲ ਉਹਨਾਂ ਨੇ ਉਸ ਟਾਈਮ ਕਿਹਾ ਠੇਕਾ ਰੱਦ ਕਰਾਇਆ ਜਾਵੇ ਤਾਂ ਧੱਕਾ ਹੁੰਦਾ ਪਿਆ ਬਸ ਇੰਨੀ ਕੁ ਗੱਲ ਹੋਈ ਸੀਗੀ ਉਸ ਤੋਂ ਬਾਅਦ ਅੱਜ ਦੁਬਾਰਾ ਮੁੜ ਜਾਂਦੇ ਜੀ ਅੱਜ ਤੋਂ ਹੀ ਵਾਹ ਚੱਕਣ ਆਏ ਕੀ ਲੱਗਦਾ ਕੀ ਹੈ ਵਾਹ 'ਚ ਖਰੀ ਉਤਰੇਗੀ ਸਰ ਕਿਉਂ ਨਹੀਂ ਉਤਰੇਗੀ ਸੱਚ ਬੋਲ ਰਹੇ ਹਾਂ ਅਸੀਂ ਕਹਿੰਦੇ ਹਾਂ ਮੈਂ ਤੁਸੀਂ ਇੱਦਾਂ ਕਰੋ ਅਸੀਂ ਇੱਥੇ ਖੜਦੇ ਹਾਂ ਜਿਹੜੇ ਉੱਥੇ ਪ੍ਰਵਾਸੀ ਬੰਦੇ ਬੈਠੇ ਹੁਣ ਵੀ ਕੰਮ ਕਰਦੇ ਪਏ ਕੋਈ ਗੱਡੀ ਲਾ ਰਿਹਾ ਜਾ ਰਿਹਾ ਤੁਸੀਂ ਅੱਗੇ ਪੁੱਛ ਸਕਦੇ ਹੋ ਸੱਚਾਈ ਦੇ 'ਚ ਕੋਈ ਝਲਕੋ ਤਾਂ ਹੈ ਨਹੀਂਗਾ ਸੱਚ ਨੂੰ ਕੋਈ ਨਹੀਂ ਛੁਪਾ ਸਕਦਾ ਝੂਠ ਦੇ ਪੈਰ ਨਹੀਂ ਹੁੰਦੇ ਪੰਜਾਬ ਸਰਕਾਰ ਤੋਂ ਕੀ ਮੰਗ ਹੈ ਤੇ ਪ੍ਰਸ਼ਾਸਨ ਤੋਂ ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਹਾਂ
देखो जी 1,27,00,000 रुपया 2012 जो ठेका आया सीगा वो भी रद्द कराया से उन्हें भी धक्का किया सीगा तुसी अज वही मंडी है वही जगह वही आड़ ते तो वही फड़ी वाले ने उन्हीं फड़ियां ने असि 12,00,00,000 रुपया ठेका किन्ना धक्का करूगा जेकर तुहाडा हल नहीं हुंदा तां फिर अगला अगला स्टेप पे ही है जी असि मंडी बंद करांगे ਮੰਡੀ ਬੰਦ ਕਰਾਂਗੇ ਗੇਟਾ ਦੇ ਰੋਡਾਂ ਤੇ ਬੈਠਾਂਗੇ ਆ ਕੇ ਸਾਡਾ ਹੱਲ ਇਹੀ ਅਸੀਂ ਮਤਲਬ ਇਹ ਬੇਨਤੀ ਜਾਣਦੇ ਆ ਕਿ ਦੇਖੋ ਨਗਰ ਕਮਿਸ਼ਨ ਦੇ ਵੀ ਇੱਥੇ ਮੌਕੇ ਤੇ ਆਏ ਸੀਗੇ ਕੀ ਹੱਲ ਨਿਕਲਿਆ ਕੋਈ ਗੱਲ ਨਹੀਂ ਨਗਰ ਕਮਿਸ਼ਨ ਦੇ ਸਾਡੇ ਉੱਥੇ ਮੌਕੇ ਤੇ ਨਹੀਂ ਆਏ ਜੀ ਅਸੀਂ ਐਸਡੀਐਮ ਸਾਹਿਬ ਨੂੰ ਸੈਕਟਰੀ ਸਾਹਿਬ ਨੂੰ ਸਭ ਨੂੰ ਫੋਨ ਕੀਤਾ ਤੇ ਵਿੱਚ ਫੋਨ ਹੀ ਚੱਕੇ ਨਹੀਂ ਉਹਨਾਂ ਨੇ ਅਗਲੇ ਨਾਲ ਫੋਨ ਚੱਕੇ ਉਹਨਾਂ ਨੇ ਉਹ ਸਾਨੂੰ ਨਹੀਂ ਪਤਾ ਜਿਹੜਾ ਠੇਕੇਦਾਰ ਇੰਨੀ ਗੱਲ ਕਹਿੰਦਾ ਪਿਆ ਵਾ ਜੇ ਮੈਂ 42-45 ਕਰੋੜ ਰੁਪਏ ਇਕੱਠਾ ਕਰੂੰਗਾ ਮੈਂ 5-7 ਕਰੋੜ ਲਾਉਣਾ ਮੈਨੂੰ ਟਾਈਮ ਵੀ ਲੱਗਣਾ ਤੇ ਤੁਹਾਨੂੰ ਕਮਾਉਣ ਨੂੰ ਪੂਰੀ ਜ਼ਿੰਦਗੀ ਲੱਗ ਜਾਣੀ ਹੈ 5-7 ਕਰੋੜ ਰੁਪਇਆ ਤੇ ਮੈਨੂੰ ਲਾਉਣ ਨੂੰ ਟਾਈਮ ਵੀ ਲੱਗਣਾ ਕਿਉਂਕਿ ਉਹਨੂੰ ਠੇਕਾ ਹੀ ਸਾਹਿਬ ਨੇ ਦਿੱਤਾ ਆ ਤੇ ਕਲੈਕਸ਼ਨ ਕਹਿੰਦਾ ਧੰਦਾ ਦਿੱਤਾ ਆ ਮੈਨੂੰ ਕਿਹਦੀ ਬੋਲੀ ਹੈ ਤੁਹਾਨੂੰ ਪਤਾ ਹੀ ਹੋਊਗਾ ਜਿਨ੍ਹਾਂ ਕੋਲ 5-7 ਕਰੋੜ ਰੁਪਇਆ ਉਹਨਾਂ ਦੀ ਸ਼ਹਿ ਹੀ ਹੁੰਦੀ ਜੀ ਕਿੰਨਾ ਹੀ ਸ਼ਹਿ ਫਿਰ ਸ਼ਹਿ ਸਾਹਿਬ ਉਹਨਾਂ ਪਰ ਨਾਂ ਥੋੜ੍ਹੇ ਜਿਹਾ ਜਿਹਨੂੰ ਪੈਸੇ ਵੰਡਦਾ ਪਿਆ ਕਿਉਂ ਨਹੀਂ ਆਉਂਦੇ ਪਏ ਕਿਉਂ ਨਹੀਂ ਆਉਂਦੇ ਪਏ ਮੰਡੀ ਬੋਰਡ 'ਤੇ ਕਿਉਂ ਨਹੀਂ ਪਤਾ ਕਰਦੀ ਪਈ ਆ ਇੱਕ DGM ਹੋ ਗਿਆ SDM ਹੋ ਗਿਆ ਸੈਕਟਰੀ ਹੋ ਗਿਆ ਸਾਰੇ SDM ਹੋ ਗਿਆ ਇਹ ਸਾਰੇ ਮੰਡੀ ਏਰੀਆ ਉਹਨਾਂ ਦੇ ਏਰੀਆ 'ਚ ਆਉਂਦੀ ਉਹਨਾਂ ਸਭ ਪਤਾ ਵੈ ਕਿ ਕਲੈਕਸ਼ਨ ਤੱਕ ਹੁੰਦਾ ਪਿਆ ਵੈ ਤੁਹਾਡੇ ਰਾਹੀਂ ਪਹਿਲਾਂ ਵੀ ਕੰਪਲੇਂਟ ਗਈ ਸੀ ਦਿੱਤੀ ਸੀ ਸੈਕਟਰੀ ਸਾਹਿਬ ਨੂੰ ਉਹਨੂੰ ਵੀ ਐਕਸ਼ਨ ਕੀਤਾ ਗਿਆ ਉਹਨੂੰ ਬਿਠਾ ਕੇ ਗਿਆ ਜੀ ਨਹੀਂ ਅੱਜ ਤੱਕ ਧੱਕਾ ਨਹੀਂ ਕਰੂਗਾ ਜੀ ਉਹ ਫਿਰ ਧੱਕਾ ਨਹੀਂ ਬੰਦ ਹੋਇਆ ਸਾਨੂੰ ਅੱਜ ਇੱਥੇ ਆਉਣਾ ਹੀ ਪੈ ਗਿਆ ਸਫਾਈ ਦਾ ਠੇਕਾ ਹੁੰਦਾ ਜੀ ਸਫਾਈ ਦਾ ਮੰਡੀ 'ਤੇ ਸਫਾਈ ਕਰਾਈ ਜਾਊਗੀ ਉਹ ਕਰਾਉਂਦੀ ਮੰਡੀ ਬੋਰਡ ਠੇਕੇ ਦਾ ਉਹਨੂੰ ਆਪ ਪੈਸੇ ਦਿੰਦੀ ਹੈ ਪੈਸੇ ਕੀ ਹੋਇਆ 55-52 ਲੱਖ ਰੁਪਏ ਠੇਕਾ ਆਇਆ 5 ਲੱਖ ਰੁਪਏ ਮਹੀਨਾ ਤੂੰ ਸਫਾਈ ਕਰਨੀ ਪੂਰੀ ਮੰਡੀ ਦੀ ਸਫਾਈ ਕਰਾ ਕੇ ਡੰਪ ਚੱਕ ਕੇ ਬਾਹਰ ਸੁੱਟਣਾ ਕਿਉਂਕਿ ਬਿਮਾਰੀਆਂ ਫੈਲਦੀਆਂ ਨੇ ਠੀਕ ਹੈ ਜੀ ਉਹ ਜਿਹੜਾ ਸਫਾਈ ਦਾ ਠੇਕੇਦਾਰ ਬਾਸ ਰਾਜਾ ਠੇਕੇਦਾਰ ਕੋਈ ਹੋਰ ਹੈ ਜਿਹਦਾ ਵਿਸ਼ਵਾਸ ਹੌਸਲਾ ਠੇਕਾ ਚਲਾ ਰਿਹਾ ਨੀਰਜ ਜੋਸ਼ੀ ਦਾ ਉਹਦੀ ਕਿ ਉਹ ਠੇਕਾ ਚਲਾ ਰਿਹਾ ਬਾਸ ਰਾਜਾ ਉਹਦੇ ਪਹਿਲੇ ਵੀ ਪਰਚੇ ਪੈ ਚੁੱਕੇ ਨੇ ਪਹਿਲਾਂ ਵੀ ਇੱਦਾਂ ਕੰਮ ਹੋ ਚੁੱਕਾ ਉਹਦੇ ਨਾਲ ਉਹ ਕੀ ਕਰਦਾ ਪਿਆ ਵੈ ਤੁਸੀਂ 150 ਰੁਪਏ ਹਫ਼ਤਾ ਲਾ ਲਓ ਜਾਂ 20 ਰੁਪਏ ਰੋਜ਼ ਲਾ ਲਓ ਕਿ 20 ਰੁਪਏ ਰੋਜ਼ ਦੇ ਹਿਸਾਬ ਨਾਲ 2200 ਫੜੀ ਹੈਗੀ ਆ 4600 5000 ਰੁਪਏ ਰੋਜ਼ ਦਾ ਇਕੱਠਾ ਕਰਦਾ ਪਿਆ ਵੈ 5000 ਰੁਪਏ ਰੋਜ਼ ਦਾ ਇਕੱਠਾ ਕਰਦਾ ਪਿਆ ਨਜਾਇਜ਼ ਵਸੂਲੀ ਅਤੇ ਉਹ ਕਿਸੇ ਵੀ ਗੌਰਮੈਂਟ ਦੀ ਸ਼ਰਤ ਦੇ ਵਿੱਚ ਨਹੀਂ ਹੈਗਾ ਕਿ ਉਹ ਪੈਸਾ ਇਕੱਠਾ ਕਰ ਸਕਦਾ ਵੈ ਕਿਸੇ ਵੀ ਸ਼ਰਤ ਦੇ ਵਿੱਚ ਨਹੀਂ ਹੈਗਾ ਪੈਸਾ ਉਹਦਾ ਕੰਮ ਸਫਾਈ ਕਰਨਾ ਅਤੇ ਡੰਪ ਚੱਕਣਾ ਅਤੇ ਉਹ ਸਫਾਈ ਦੇ ਪੈਸੇ ਲੈਂਦਾ ਪਿਆ ਵਾ ਧੱਕੇ ਨਾਲ ਕਿੰਨੇ ਪੈਸੇ ਲੈਂਦਾ 20 ਰੁਪਏ ਰੋਜ਼ ਦੇ 150 ਰੁਪਏ ਹਫ਼ਤਾ ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਜਦੋਂ 8-9 ਹਫ਼ਤੇ ਹੋ ਗਏ ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਨਾਰਾਬਾਜ਼ੀ ਲਾਈ ਜਾ ਰਹੀ ਹੈ ਠੇਕੇਦਾਰ ਮੁਰਦਾਬਾਦ ਦੇ ਖਿਲਾਫ਼ ਜਿਹੜੀ ਕਿ ਨਾਰਾਬਾਜ਼ੀ ਲਾਈ ਜਾ ਰਹੀ ਹੈ ਕਿ ਮੁਰਦਾਬਾਦ ਦੇ ਨਾਰੇ ਲਾਈ ਜਾ ਰਹੀ ਹੈ ਸਬਜ਼ੀ ਮੰਡੀ ਹੈ ਇਹ ਪ੍ਰਵਾਸੀ ਭਾਈਚਾਰਾ ਜਿਹੜਾ ਕਿ ਇੱਥੇ ਪਹੁੰਚਿਆ CP ਆਫਿਸ ਓਵਰ ਚਾਰਜਿੰਗ ਲੈ ਕੇ ਵਿਵਾਦ ਛਿੜਿਆ ਹੋਇਆ ਵੈ ਕਿ ਸਾਡੇ ਨਾਲ ਜਿਹੜਾ ਕੀ ਹੈ ਸਾਡੇ ਤੋਂ ਓਵਰ ਚਾਰਜਿੰਗ ਜਿਹੜੀ ਕੀ ਹੈ ਲਿੱਤੀ ਜਾਂਦੀ ਹੈ ਹਾਲਾਂਕਿ ਸਰਕਾਰੀ ਰੇਟ 100 ਰੁਪਇਆ ਅਤੇ ਉਹਦਾ ਜਿਹੜਾ ਕੀ ਹੈ 300 ਰੁਪਇਆ ਰੇਟ ਲਿੱਤਾ ਜਾਂਦਾ ਵੈ ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਕਿ CP ਆਫਿਸ ਜਿਹੜਾ ਕੀ ਹੈ ਮੰਗ ਪੱਤਰ ਦੇਣ ਆਏ ਨੇ ਸ਼ਿਕਾਇਤ ਦੇਣ ਆਏ ਨੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਹੁਣ ਆਉਣ ਵਾਲੇ ਸਮੇਂ ਤੋਂ ਜਲਦ ਪਤਾ ਚੱਲੇਗਾ ਕਿ ਪ੍ਰਸ਼ਾਸਨ ਉਹ ਉਸ ਠੇਕੇਦਾਰ 'ਤੇ ਕੀ ਕਾਰਵਾਈ ਕਰਦਾ ਵੈ ਜੁੜਿਓ ਲੁਧਿਆਣਾ ਹਨੇਰਾ ਯੂਮ ਰਿਪੋਰਟ ਧੰਨਵਾਦ